ਜਦ ਕੈਨੇਡਾ ਇਮੀਗ੍ਰੇਸ਼ਨ ਦੇ ਖਿਲਾਫ ਸੀ, ਫਿਰ ਬਾਬਾ ਗੁਰਦੇਵ ਸਿੰਘ ਕੈਨੇਡਾ ਗਏ ਹੀ ਕਿਉਂ? ਕੈਨੇਡਾ ਜਾਣ ਦੀ ਕਿਹੜੀ ਜਿਗਿਆਸਾ ਸੀ? ਡਾਲਰ ਤੇ ਰੁਪਏ ਵਿੱਚ ਕੋਈ ਬੜਾ ਫਰਕ ਨਹੀਂ ਸੀ। ਭੇਦਭਾਵ ਉੱਧਰ ਵੀ ਬਹੁਤ ਸੀ, ਇੱਧਰ ਵੀ ਬਹੁਤ ਸੀ। ਸਰਕਾਰ ਉੱਧਰ ਵੀ ਗੋਰੀ, ਇੱਧਰ ਵੀ ਗੋਰੀ। ਕੀ ਰੀਜ਼ਨ ਸੀ ਕੈਨੇਡਾ ਜਾਣ ਦਾ? ਰੂਲ ਤਾਂ ਸੀ ਕਿ ਹਰ ਬੰਦੇ ਕੋਲ $200 ਹੋਣਾ ਚਾਹੀਦਾ ਤੇ ਸ਼ਿਪ ਬਿਨਾਂ ਰੁਕੇ ਇੰਡੀਆ ਤੋਂ ਕੈਨੇਡਾ ਚੱਲਿਆ ਹੋਵੇ। ਇਹ ਦੋਨੋਂ ਰੂਲ ਲੋਕੀ ਪਾਸ ਨਹੀਂ ਸੀ ਕਰਦੇ, ਫਿਰ ਵੀ ਯਾਤਰਾ ਕੀਤੀ। ਕਿਉਂ? ਸਰਕਾਰ ਉਹਨਾਂ ਦੀ, ਕਾਨੂੰਨ ਉਹਨਾਂ ਦੇ, ਕੋਰਟ ਉਹਨਾਂ ਦੇ। ਫਿਰ ਕੇਸ ਲੜਨ ਹੀ ਕਿਉਂ ਦਿੱਤਾ ਗਿਆ? ਫਿਰ ਕਈ ਕਹਿੰਦੇ ਕਿ ਸਿਰਫ ਇੱਕ ਜਾਣਾ ਲੈਂਡ ਕੀਤਾ ਗਿਆ। सिर्फ एक पंजाबी डॉक्टर थे, उसकी फैमिली ਨੂੰ ही जहाज चो उतरन की इजाजत दी गई कि कुछ लोगों को एंट्री दे दी और कुछ लोगों का कहना है कि किसी को भी एंट्री नहीं दी गई। ਤੇ ਕਈ ਕਹਿੰਦੇ ਨਹੀਂ 20-22 ਬੰਦੇ ਲੈਂਡ ਕੀਤੇ ਗਏ। ਇਹਨਾਂ 'ਚੋਂ ਸਹੀ ਨੰਬਰ ਕਿਹੜਾ ਹੈ? ਤੇ ਆਖਰੀ ਸਵਾਲ, ਨਿਹੱਥੇ ਯਾਤਰੀਆਂ ਦੇ ਉੱਤੇ ਵਾਪਸ ਆ ਕੇ ਗੋਲੀਆਂ ਕਿਉਂ ਚਲਾ ਦਿੱਤੀਆਂ ਗਈਆਂ? ਇਹਦਾ ਅਸਲੀ ਕਾਰਨ ਕੀ ਸੀ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੋਮਾਗਾਟਾ ਮਾਰੂ ਦੀ ਇਸ ਘਟਨਾ ਨੂੰ ਧਾਰਮਿਕ ਐਂਗਲ ਵੀ ਦਿੱਤਾ ਜਾਂਦਾ, ਆਜ਼ਾਦੀ ਨਾਲ ਵੀ ਜੋੜਿਆ ਜਾਂਦਾ ਜਾਂ ਪੋਲਿਟਿਕਸ ਦੀ ਨਜ਼ਰ ਤੋਂ ਵੀ ਦੇਖਿਆ ਜਾਂਦਾ। ਪਰ ਮੈਂ ਇਸ ਵੀਡੀਓ ਵਿੱਚ ਸਿਰਫ ਇਤਿਹਾਸ ਡਿਸਕਸ ਕਰਨਾ ਕਿ ਅਸਲ ਵਿੱਚ ਕੀ ਹੋਇਆ। ਜੋ ਕੁਝ ਵੀ ਮੈਂ ਕਹੂੰਗਾ ਸਬੂਤ ਦੇ ਨਾਲ ਕਹੂੰਗਾ। ਮੇਰੀ ਰਿਸਰਚ ਦੀਆਂ ਸੋਰਸਿਸ ਤੁਸੀਂ ਥੱਲੇ ਡਿਸਕ੍ਰਿਪਸ਼ਨ ਵਿੱਚ ਜਾ ਕੇ ਦੇਖ ਸਕਦੇ ਹੋ। ਜਿਹੜੇ ਵੀ ਸਵਾਲ ਮੈਂ ਉਠਾਏ ਆ ਉਹਨਾਂ ਦੇ ਜਵਾਬ ਵੀਡੀਓ ਦੇ ਐਂਡ ਤੱਕ ਪਹੁੰਚਦੇ ਤੁਹਾਨੂੰ ਮਿਲ ਜਾਣਗੇ। ਇਹ ਗੱਲ ਹੈ 1914 ਦੀ। ਅੱਜ ਤੋਂ 111 ਸਾਲ ਪਹਿਲਾਂ ਗੁਰਦੇਵ ਸਿੰਘ ਨਾਮ ਦੇ ਇੱਕ ਬਿਜ਼ਨਸਮੈਨ ਸੀ। ਇਸ ਟਾਈਮ ਉਹਨਾਂ ਦੀ ਉਮਰ 55 ਸਾਲ ਦੀ ਸੀ। ਹੁਣ ਉਹ ਇਸ ਟਾਈਮ ਦੇਖਦੇ ਸੀ ਕਿ ਕਾਫੀ ਪੰਜਾਬੀ ਲੋਕ ਕੈਨੇਡਾ, ਅਮਰੀਕਾ ਜਾਣਾ ਚਾਹੁੰਦੇ ਸੀ। ਕਾਰਨ ਸਿਰਫ ਇੰਨਾ ਸੀ ਕਿ ਬਾਹਰ ਛੋਟੇ ਤੋਂ ਛੋਟੇ ਕੰਮ ਵਿੱਚ ਵੀ ਵਧੀਆ ਪੈਸੇ ਬਣਦੇ ਸੀ ਤੇ ਦੇਸੀ ਲੋਕ ਪੈਸੇ ਬਚਾਉਣ ਵਿੱਚ ਕਾਫੀ ਮਾਹਿਰ ਸੀ। ਹੁਣ ਇਹ ਲੋਕ ਇੰਡੀਆ ਤੋਂ ਆ ਕੇ ਹਾਂਗਕਾਂਗ, ਮਲੇਸ਼ੀਆ, ਚਾਈਨਾ ਤੇ ਜਾਪਾਨ ਵਰਗੇ ਇਲਾਕਿਆਂ ਵਿੱਚ ਫਸੇ ਬੈਠੇ ਸੀ ਕਿਉਂਕਿ 1908 ਵਿੱਚ ਇਮੀਗ੍ਰੇਸ਼ਨ ਦੇ ਰੂਲ 'ਚ ਬਦਲਾਅ ਆਉਂਦਾ। ਕੈਨੇਡੀਅਨ ਇਮੀਗ੍ਰੇਸ਼ਨ ਐਕਟ ਦੇ ਅੰਦਰ 2 ਨਵੀਆਂ ਸ਼ਰਤਾਂ ਰੱਖੀਆਂ ਜਾਂਦੀਆਂ। ਪਹਿਲੀ, ਜਿਹੜੇ ਲੋਕ ਕੈਨੇਡਾ ਆਉਣਾ ਚਾਹੁੰਦੇ ਸੀ ਉਹ ਆਪਣੀ ਕੰਟਰੀ ਆਫ ਸਿਟੀਜ਼ਨਸ਼ਿਪ ਵਿੱਚੋਂ, ਯਾਨੀ ਜਿਹੜੇ ਦੇਸ਼ ਦੇ ਉਹ ਨਾਗਰਿਕ ਨੇ, ਉੱਥੋਂ ਦੀ ਨਾਨ ਸਟਾਪ ਟਿਕਟ ਲੈ ਕੇ ਕੈਨੇਡਾ ਆਉਣ। ਉੱਤੋਂ ਸ਼ਿਪਿੰਗ ਕੰਪਨੀ ਵੀ ਉਸੇ ਦੇਸ਼ 'ਚ ਰਜਿਸਟਰ ਹੋਣੀ ਚਾਹੀਦੀ। ਤੇ ਦੂਸਰਾ, ਏਸ਼ੀਅਨ ਲੋਕ ਕੈਨੇਡਾ ਐਂਟਰੀ ਕਰਨ ਦੇ ਲਈ $200 ਰਕਮ ਦੇਣ, ਜੋ ਕਿ ਆਮ ਬੰਦੇ ਲਈ ਕੈਨੇਡਾ ਵਿੱਚ 1 ਸਾਲ ਦੀ ਤਨਖਾਹ ਸੀ। ਚਾਈਨਾ ਦੇ ਲੋਕਾਂ ਲਈ ਇਹ ਰਕਮ 1902 ਵਿੱਚ ਹੀ 500 ਰੱਖ ਦਿੱਤੀ ਗਈ ਸੀ। ਹੁਣ ਗੁਰਦੇਵ ਸਿੰਘ ਜੀ ਦਾ ਇੱਥੇ ਕੀ ਰੋਲ ਹੁੰਦਾ? 1908 ਤੋਂ ਬਾਅਦ ਕੈਨੇਡਾ ਤੇ ਬ੍ਰਿਟਿਸ਼ ਸਰਕਾਰਾਂ ਨੇ ਮਿਲ ਕੇ ਨਾਨ ਸਟਾਪ ਚੱਲਣ ਵਾਲੀਆਂ ਸ਼ਿਪ ਲਾਈਨਾਂ ਬੰਦ ਕਰਵਾ ਦਿੱਤੀਆਂ। ਨਤੀਜਾ, 1908 ਤੋਂ ਬਾਅਦ ਅਗਲੇ 7 ਸਾਲਾਂ ਤੱਕ ਸਿਰਫ 125 ਇੰਡੀਅਨਸ ਹੀ ਕੈਨੇਡਾ ਪਹੁੰਚਦੇ। ਤਾਂ ਇੱਥੇ ਗੁਰਦੇਵ ਸਿੰਘ ਅਲੱਗ-ਅਲੱਗ ਥਾਵਾਂ ਤੇ ਫਸੇ ਇੰਡੀਅਨ ਲੋਕਾਂ ਨੂੰ ਮਿਲਦੇ, ਉਹਨਾਂ ਦੇ ਦੁੱਖ ਸੁਣਦੇ ਕਿ ਕਿਵੇਂ ਉਹ ਬਾਹਰ ਜਾਣਾ ਚਾਹੁੰਦੇ ਸੀ ਪਰ ਉਹਨਾਂ ਨੂੰ ਕੋਈ ਅੱਗੇ ਰਸਤਾ ਨਹੀਂ ਲੱਭ ਰਿਹਾ। ਇਸ ਲਈ 1914 ਵਿੱਚ ਉਹ ਇੱਕ ਕੰਪਨੀ ਰਜਿਸਟਰ ਕਰਵਾਉਂਦੇ। ਉਹਦਾ ਨਾਮ ਰੱਖਦੇ ਗੁਰੂ ਨਾਨਕ ਨੈਵੀਗੇਸ਼ਨ ਤੇ ਇੱਕ ਜਾਪਾਨੀ ਸ਼ਿਪ ਕਿਰਾਏ ਤੇ ਲੈਂਦੇ। ਉਹਦਾ ਨਾਮ ਸੀ ਕੋਮਾਗਾਟਾ ਮਾਰੂ, ਜਿਹਦਾ ਨਾਮ ਬਦਲ ਕੇ ਉਹਨਾਂ ਨੇ ਰੱਖਿਆ ਗੁਰੂ ਨਾਨਕ ਜਹਾਜ਼। ਹੁਣ ਇੱਥੇ ਧਿਆਨ ਨਾਲ ਸੁਣਿਓ। ਗੁਰਦੇਵ ਸਿੰਘ 4 ਅਪ੍ਰੈਲ ਨੂੰ ਹਾਂਗਕਾਂਗ ਤੋਂ 165 ਸਵਾਰੀਆਂ ਲੈ ਕੇ ਸ਼ੰਘਾਈ ਪਹੁੰਚਦੇ। ਉੱਥੇ 111 ਸਵਾਰੀਆਂ ਚੱਕ ਕੇ ਜਾਪਾਨ ਜਾਂਦੇ। ਮੋਜੀ ਪੋਰਟ ਤੇ ਯੋਕੋਹਾਮਾ ਸ਼ਹਿਰ ਵਿੱਚ ਰੋਕ ਕੇ ਹੋਰ ਸਵਾਰੀਆਂ ਇਕੱਠੀਆਂ ਕਰਦੇ। ਟੋਟਲ 376 ਯਾਤਰੀ ਇਕੱਠੇ ਹੁੰਦੇ ਤੇ 3 ਮਈ ਨੂੰ 1914 ਨੂੰ ਕੈਨੇਡਾ ਲਈ ਰਵਾਨਾ ਹੋ ਜਾਂਦੇ। ਹੁਣ ਇੱਥੇ ਇੱਕ ਬਹੁਤ ਹੀ ਅਹਿਮ ਸਵਾਲ ਬਣਦਾ ਕਿ ਜਦ ਕੈਨੇਡਾ ਨੇ 1908 ਵਿੱਚ ਇਹ ਰੂਲ ਪਾਸ ਕਰਤੇ ਸੀ ਕਿ ਤੁਹਾਡਾ ਸਫ਼ਰ ਨਾਨ ਸਟਾਪ ਹੋਣਾ ਚਾਹੀਦਾ ਤੇ ਤੁਸੀਂ ਆਪਣੇ ਸਿਟੀਜ਼ਨਸ਼ਿਪ ਦੇ ਦੇਸ਼ ਤੋਂ ਚੱਲੇ ਹੋਣੇ ਚਾਹੀਦੇ, ਤਾਂ ਫਿਰ ਬਾਬਾ ਗੁਰਦੇਵ ਸਿੰਘ ਸਵਾਰੀਆਂ ਨੂੰ ਇਕੱਠਾ ਕਰਕੇ ਇੰਨੇ ਸਟਾਪ ਲੈ ਕੇ ਜਾਂਦੇ ਹੀ ਕਿਉਂ? ਉੱਤੋਂ ਤੁਸੀਂ ਇਹ ਲਿਸਟ ਦੇਖ ਸਕਦੇ ਕਿ ਸਿਰਫ 2-3 ਜਾਣਿਆਂ ਦੇ ਕੋਲ ਹੀ $200 ਸੀ। ਇਹ ਵੀ ਨਹੀਂ ਸੀ ਕਿ ਬਾਬਾ ਗੁਰਦੇਵ ਸਿੰਘ ਨੂੰ ਇਹਨਾਂ ਕਾਨੂੰਨਾਂ ਬਾਰੇ ਪਤਾ ਨਹੀਂ ਸੀ। ਤਾਂ ਜਵਾਬ ਹੈ, ਇਹ ਇੱਕ ਵਪਾਰਿਕ ਮੁੱਦਾ ਸੀ। ਕੱਲਾ ਇਹ ਹੀ ਨਹੀਂ, ਨਾਲ ਹੀ ਉਹ ਆਪਣੇ ਲੋਕਾਂ ਲਈ ਬਾਹਰਲੇ ਦੇਸ਼ ਦਾ ਰਾਹ ਖੋਲ੍ਹਣਾ ਚਾਹੁੰਦੇ ਸੀ। ਉਹ ਆਪਣੀ ਕਿਤਾਬ ਦ ਵੋਇਜ ਆਫ ਕੋਮਾਗਾਟਾ ਮਾਰੂ, ਜੋ ਜ਼ੁਲਮੀ ਕਥਾ ਦੀ ਹੀ ਇੰਗਲਿਸ਼ ਵਰਜਨ ਆ, ਉਹਦੇ ਵਿੱਚ ਸਾਫ਼ ਲਿਖਦੇ, My object is purely commercial and economic and in no way political। ਪਰ ਉਹ ਕੋਈ ਐਵੇਂ ਨਹੀਂ ਸੀ ਚੱਲੇ। ਉਹਨਾਂ ਦਾ ਇੱਕ ਪਲਾਨ ਸੀ। ਕੁਝ ਮਹੀਨੇ ਪਹਿਲਾਂ ਇੱਕ ਸ਼ਿਪ ਪੰਜਾਬੀ ਸਵਾਰੀਆਂ ਲੈ ਕੇ ਕੈਨੇਡਾ ਲੈਂਡ ਹੋ ਜਾਂਦਾ। ਉਹ ਸ਼ਿਪ ਦਾ ਨਾਮ ਸੀ ਪੈਨਾਮਾ ਮਾਰੂ ਤੇ 17 ਅਕਤੂਬਰ ਨੂੰ ਕੈਨੇਡਾ ਪਹੁੰਚਦਾ। ਹੁਣ ਨਾ ਤਾਂ ਇਹ ਸ਼ਿਪ ਇੰਡੀਆ ਤੋਂ ਚੱਲਿਆ ਸੀ, ਨਾ ਹੀ ਹਰ ਯਾਤਰੀ ਕੋਲ $200 ਸੀ। ਪਰ ਫਿਰ ਵੀ ਇਹ ਕਿਵੇਂ ਲੈਂਡ ਹੋ ਗਿਆ? 56 ਯਾਤਰੀ ਸੀ
ਤੇ ਉਹਨਾਂ ਵਿੱਚੋਂ 17 ਤਾਂ 1-2 ਦਿਨਾਂ 'ਚ ਹੀ ਲੈਂਡ ਹੋ ਗਏ। ਜਦੋਂ ਉਹਨਾਂ ਨੇ ਪ੍ਰੂਵ ਕਰਤਾ ਕਿ ਉਹ ਕੈਨੇਡਾ ਰਹਿ ਚੁੱਕੇ ਸੀ ਤੇ ਉਹ ਵਾਪਸ ਹੀ ਆ ਰਹੇ ਸੀ। ਬਾਕੀ ਦੇ ਬਚੇ 39। ਉਹਨਾਂ ਨੇ ਵਕੀਲ ਕੀਤਾ ਤੇ 1 ਮਹੀਨਾ ਕੇਸ ਚੱਲਿਆ। ਵਕੀਲ ਦਾ ਨਾਮ ਸੀ ਐਡਵਰਡ ਬਰਡ ਤੇ ਉਹਨੇ ਕਾਨੂੰਨ ਦੀ ਟੈਕਨੀਕਲ ਸ਼ਬਦਾਵਲੀ ਨੂੰ ਲੈ ਕੇ ਸਵਾਲ ਉਠਾਏ ਕਿ ਇਹ ਲਾਅ ਕਲੀਅਰ ਨਹੀਂ। ਤੇ ਜਸਟਿਸ ਹੰਟਰ ਜੋ ਸੁਪਰੀਮ ਕੋਰਟ ਦਾ ਜੱਜ ਸੀ, ਉਹ ਲਾਅ ਸਕ੍ਰੈਪ ਕਰ ਦਿੰਦਾ ਤੇ ਯਾਤਰੀਆਂ ਨੂੰ 24 ਨਵੰਬਰ 1913 ਨੂੰ ਲੈਂਡ ਹੋਣ ਦੀ ਇਜਾਜ਼ਤ ਮਿਲ ਜਾਂਦੀ। ਗੁਰਦੇਵ ਸਿੰਘ ਜੀ ਨੇ ਉਦੋਂ ਹੀ ਸੋਚ ਲਿਆ ਸੀ ਕਿ ਜੇ ਉਹ ਸ਼ਿਪ ਲੈਂਡ ਹੋ ਸਕਦਾ ਤਾਂ ਇਹ ਵਾਲਾ ਵੀ ਹੋ ਸਕਦਾ। ਹੁਣ ਗੁਰਦੇਵ ਸਿੰਘ ਜੀ ਨੂੰ ਇਹ ਵੀ ਪਤਾ ਸੀ ਕਿ ਉਸ ਕੇਸ ਤੋਂ ਬਾਅਦ ਲਾਅ ਹੋਰ ਮਜ਼ਬੂਤ ਹੋ ਗਿਆ। ਉਹਨਾਂ ਨੂੰ ਪਤਾ ਸੀ ਕਿ ਉਹ ਇੱਕ ਰਿਸਕ ਲੈ ਰਹੇ। ਉਹ ਆਪਣੀ ਕਿਤਾਬ 'ਚ ਖੁਦ ਲਿਖਦੇ ਕਿ ਇਹ ਉਹਨਾਂ ਲਈ ਇੱਕ ਟੈਸਟ ਕੇਸ ਹੈ। ਜੇ ਕੈਨੇਡਾ ਸਰਕਾਰ ਨੇ ਲੈਂਡ ਕਰਨ ਦੇ ਦਿੱਤਾ ਤਾਂ ਉਹ ਵਾਪਸ ਆਉਂਦਿਆਂ ਸਾਰੇ 4 ਸ਼ਿਪ ਹੋਰ ਚਲਾਉਣਗੇ। 25,000 ਤੋਂ ਵੀ ਜ਼ਿਆਦਾ ਲੋਕ ਉਹਨਾਂ ਦੀ ਉਮੀਦ ਵਿੱਚ ਬੈਠੇ ਸੀ ਕਿ ਉਹ ਉਹਨਾਂ ਨੂੰ ਬਾਹਰ ਲੈ ਕੇ ਜਾਣਗੇ। ਫਿਰ ਇੱਕ ਚੀਜ਼ ਨੋਟ ਕਰਿਓ ਕਿ ਜਿਹੜੇ ਲੋਕ ਇੱਦਾਂ ਬਾਹਰ ਜਾਣਾ ਚਾਹੁੰਦੇ ਸੀ ਉਹ ਕੋਈ ਬਹੁਤੇ ਗਰੀਬ ਲੋਕ ਨਹੀਂ ਸੀ। ਜ਼ਿਆਦਾਤਰ ਲੋਕਾਂ ਦੀਆਂ 8-8 ਹਜ਼ਾਰ ਡਾਲਰ ਦੀ ਯਾਨੀ ਕਿ 25,000 ਰੁਪਏ ਦੀਆਂ ਜ਼ਮੀਨਾਂ ਹੁੰਦੀਆਂ ਸੀ। ਪਰ ਖੇਤੀ ਤੋਂ ਆਮਦਨ ਫਿਕਸ ਨਹੀਂ ਸੀ ਹੁੰਦੀ ਤੇ ਟੈਕਸ ਵੀ ਬਹੁਤ ਲਾਏ ਜਾਂਦੇ ਸੀ। ਇਸ ਲਈ ਜਿਨ੍ਹਾਂ ਕੋਲ ਥੋੜ੍ਹਾ ਬਹੁਤ ਪੈਸਾ ਸੀ ਉਹ ਬਾਹਰ ਜਾ ਕੇ ਵਾਪਸ ਪੈਸੇ ਭੇਜਦੇ ਸੀ। ਹੁਣ ਕੋਮਾਗਾਟਾਮਾਰੂ ਤੇ ਵਾਪਸ ਆਉਂਦੇ ਹਾਂ। 23 ਮਈ 1914 ਨੂੰ ਸ਼ਿਪ ਵੈਂਕੂਵਰ ਦੇ ਬੰਦਰਗਾਹ ਤੇ ਪਹੁੰਚਦਾ। ਇੱਥੋਂ ਸੰਘਰਸ਼ ਸ਼ੁਰੂ ਹੋ ਜਾਂਦਾ। ਕੈਨੇਡਾ ਸਰਕਾਰ ਦੀ ਪੂਰੀ ਕੋਸ਼ਿਸ਼ ਹੁੰਦੀ ਕਿ ਉਹ ਯਾਤਰੀਆਂ ਨੂੰ ਲੈਂਡ ਨਾ ਹੋਣ ਦੇ, ਨਹੀਂ ਤਾਂ ਪਹਿਲਾਂ ਵਾਂਗੂ ਕੇਸ ਲੜਨਾ ਪੈ ਸਕਦਾ ਤੇ ਯਾਤਰੀ ਕੇਸ ਜਿੱਤ ਵੀ ਸਕਦੇ। ਹੁਣ ਇੱਥੇ ਇੱਕ ਹੋਰ ਡਾਊਟ ਆ ਲੋਕਾਂ ਨੂੰ। ਜਹਾਜ਼ 'ਚ ਸਵਾਰ ਸਿਰਫ ਇੱਕ ਪੰਜਾਬੀ ਡਾਕਟਰ ਤੇ ਉਹਦੀ ਫੈਮਿਲੀ ਨੂੰ ਹੀ ਜਹਾਜ਼ 'ਚੋਂ ਉਤਰਨ ਦੀ ਇਜਾਜ਼ਤ ਦਿੱਤੀ ਗਈ कि कुछ लोगों को एंट्री दे दी और कुछ लोगों का कहना है कि किसी को भी एंट्री नहीं दी गई। ਕੋਈ ਕਹਿੰਦਾ ਕਿ 1 ਜਣਾ ਉਤਰਿਆ, ਕੋਈ ਕਹਿੰਦਾ ਕਿ 20-22 ਜਣੇ ਉਤਰੇ। ਤਾਂ ਆਪਾਂ ਜੇ ਸਾਰੇ ਡਾਕੂਮੈਂਟਸ ਪੜ੍ਹੀਏ, ਸਾਰੀਆਂ ਸੋਰਸਸ ਆਪਣੇ ਆਪਸ ਵਿੱਚ ਐਗਰੀ ਕਰਦੀਆਂ ਕਿ ਸ਼ਿਪ ਦਾ ਇੱਕ ਡਾਕਟਰ ਸੀ ਰਘੂਨਾਥ ਸਿੰਘ ਤੇ ਉਹਦੀ ਫੈਮਿਲੀ ਨੂੰ ਲੈਂਡ ਕਰਨ ਦੀ ਇਜਾਜ਼ਤ ਮਿਲ ਜਾਂਦੀ। ਰਘੂਨਾਥ ਦਾ ਕੀ ਸੀ ਨਾ ਕਿ ਲਾਅ ਦੇ ਮੁਤਾਬਕ ਕਿਸੇ ਵੀ ਯਾਤਰਾ ਕਰਦੇ ਸ਼ਿਪ ਵਿੱਚ ਇੱਕ ਸਰਜਨ ਹੋਣਾ ਜ਼ਰੂਰੀ ਹੁੰਦਾ ਤੇ ਰਘੂਨਾਥ ਉਹ ਸਰਜਨ ਸੀ ਜਿਹਨੂੰ ਗੁਰਦੇਵ ਸਿੰਘ ਹਾਂਗਕਾਂਗ ਤੋਂ ਚੱਲਣ ਤੋਂ ਪਹਿਲਾਂ ਰੱਖਦੇ ਤੇ ਰਘੂਨਾਥ ਦੇ ਨਾਲ 20 ਜਾਣੇ ਹੋਰ ਲੈਂਡ ਹੋ ਜਾਂਦੇ। ਉਹ ਪ੍ਰੂਵ ਕਰ ਦਿੰਦੇ ਕਿ ਉਹ ਕੈਨੇਡਾ ਵਾਪਸ ਆ ਰਹੇ ਆ ਤੇ ਉਹ ਪਹਿਲਾਂ ਰਹਿ ਚੁੱਕੇ ਸੀ। ਪਰ ਹੋਰ ਕਿਸੇ ਯਾਤਰੀ ਨੂੰ ਲੈਂਡ ਨਹੀਂ ਹੋਣ ਦਿੱਤਾ ਜਾਂਦਾ। ਇੱਥੇ ਕਾਫੀ ਸੋਰਸਸ ਅਲੱਗ-ਅਲੱਗ ਨੰਬਰ ਲਿਖਦੀਆਂ। ਕੋਈ ਟੋਟਲ 24 ਲਿਖਦਾ, ਕੋਈ ਟੋਟਲ 22 ਲਿਖਦਾ ਤੇ ਕੋਈ ਐਂ ਲਿਖਦਾ ਕਿ ਡਾਕਟਰ ਦੀ ਫੈਮਿਲੀ ਪਲੱਸ 20 ਜਣੇ ਹੋਰ। ਤਾਂ ਮੰਨ ਲਓ ਕਿ ਟੋਟਲ ਯਾਤਰੀ 22 ਤੋਂ 24 ਦੇ ਵਿੱਚ ਲੈਂਡ ਹੋਏ। ਹੁਣ ਵੈਸੇ ਤਾਂ ਗੁਰਦੇਵ ਸਿੰਘ ਵਾਪਸ ਜਾਣ ਨੂੰ ਤਿਆਰ ਸੀ। ਉਹਨਾਂ ਦੀ ਕਿਤਾਬ 'ਚ ਲਿਖਿਆ ਕਿ ਉਹਨਾਂ ਨੂੰ ਜੇ ਲੈਂਡ ਨਾ ਵੀ ਕਰਨ ਦਿੱਤਾ ਜਾਂਦਾ ਤਾਂ ਉਹ ਬ੍ਰਾਜ਼ੀਲ ਜਾਂ ਸਾਊਥ ਅਮਰੀਕਾ 'ਚ ਕਿਸੇ ਵੀ ਹੋਰ ਦੇਸ਼ ਚਲੇ ਜਾਂਦੇ ਜਾਂ ਕੋਈ ਹੋਰ ਉਪਾਅ ਲੱਭਦੇ। ਪਰ ਉਹ ਕੈਨੇਡਾ ਉਤਰ ਕੇ ਲੀਗਲ ਲੜਾਈ ਲੜ ਕੇ ਦੇਖਣਾ ਚਾਹੁੰਦੇ ਸੀ। ਹੁਣ ਇੱਥੇ ਇੱਕ ਸਮੱਸਿਆ ਹੋਰ ਆਉਂਦੀ ਕਿ ਸ਼ਿਪ ਦਾ ਅਗਲੇ ਮਹੀਨੇ ਦਾ ਕਿਰਾਇਆ ਵੀ ਦੇਣ ਵਾਲਾ ਸੀ। ਜੇ ਉਹ ਕਿਰਾਇਆ ਨਾ ਦੇਣ ਤਾਂ ਸ਼ਿਪ ਦਾ ਕੈਪਟਨ ਸ਼ਿਪ ਨੂੰ ਵਾਪਸ ਲੈ ਜਾਏਗਾ। ਗੁਰਦਿੱਤ ਸਿੰਘ 1500 ਟਨ ਕੋਲਾ ਵੀ ਲੈ ਕੇ ਆਏ ਸੀ ਤੇ ਉਹਨਾਂ ਨੇ ਵੈਂਕੂਵਰ ਸ਼ਹਿਰ ਵਿੱਚ ਵੇਚਣਾ ਸੀ, ਪਰ ਉਹਨਾਂ ਨੂੰ ਉਹ ਵੀ ਨਹੀਂ ਸੀ ਵੇਚਣ ਦਿੱਤਾ ਗਿਆ ਤਾਂ ਇਸ ਲਈ ਪੈਸਾ ਵੀ ਪੂਰਾ ਨਾ ਹੋ ਸਕਿਆ। ਜਿਹੜੀ ਇੰਡੀਅਨ ਵੈਂਕੂਵਰ ਕਮਿਊਨਿਟੀ ਸੀ ਉਹਨਾਂ ਨਾਲ ਗੁਰਦਿੱਤ ਸਿੰਘ ਜੀ ਦੀ ਟੈਲੀਗ੍ਰਾਮ ਰਾਹੀਂ ਗੱਲਬਾਤ ਹੋ ਰਹੀ ਸੀ। ਉਹਨਾਂ ਨੂੰ ਜਦੋਂ ਪਤਾ ਲੱਗਦਾ ਕਿ ਗੁਰਦਿੱਤ ਸਿੰਘ ਕੋਲ ਪੈਸਿਆਂ ਦੀ ਕਮੀ ਹੈ, ਉਹ ਬਹੁਤ ਹੀ ਮੁਸ਼ਕਲ ਦੇ ਨਾਲ 18,000 ਡਾਲਰ ਦਾ ਫੰਡ ਇਕੱਠਾ ਕਰਦੇ ਤੇ ਵਿੱਚੋਂ 15,000 ਡਾਲਰ ਦੇ ਕੇ ਖੁਦ ਸ਼ਿਪ ਦੇ ਚਾਰਟਰ ਬਣ ਜਾਂਦੇ। ਗੁਰਦਿੱਤ ਸਿੰਘ ਉਹਨਾਂ ਦਾ ਧੰਨਵਾਦ ਕਰਦੇ। ਇੱਦਾਂ ਉਹਨਾਂ ਨੂੰ ਥੋੜ੍ਹਾ ਟਾਈਮ ਹੋਰ ਮਿਲ ਜਾਂਦਾ ਪ੍ਰੋਟੈਸਟ ਕਰਨ ਦਾ। ਫਿਰ ਕਿੰਨੇ ਦਿਨ ਬੀਤ ਜਾਂਦੇ, ਉਹਨਾਂ ਨੂੰ ਵਕੀਲ ਵੀ ਨਹੀਂ ਕਰਨ ਦਿੱਤਾ ਜਾਂਦਾ। ਪਰ ਜਦੋਂ ਕਾਫੀ ਪ੍ਰੋਟੈਸਟ ਹੁੰਦਾ ਤਾਂ ਵੈਂਕੂਵਰ 'ਚ ਖਾਲਸਾ ਦੀਵਾਨ ਸੁਸਾਇਟੀ 21 ਜੂਨ ਨੂੰ ਵਕੀਲ ਕਰ ਲੈਂਦੇ ਤੇ ਇੱਕੋ ਵਕੀਲ ਹੀ ਇਹਨਾਂ ਦਾ ਕੇਸ ਲੜਨ ਲਈ ਤਿਆਰ ਹੁੰਦਾ। ਉਹ ਸੀ ਐਡਵਰਡ ਬਰਡ। ਇਹ ਉਹੀ ਵਕੀਲ ਸੀ ਜਿਹਨੇ 7-8 ਮਹੀਨੇ ਪਹਿਲਾਂ ਪੈਨਾਮਾ ਮਾਰੂ ਦਾ ਕੇਸ ਜਿੱਤਿਆ ਸੀ। ਪਰ ਇੱਥੇ ਇੱਕ ਰੁਕਾਵਟ ਹੋਰ ਆ ਜਾਂਦੀ। ਸਰਕਾਰ ਸ਼ਰਤ ਰੱਖਦੀ ਕਿ ਕੇਸ ਤਾਂ ਲੜਨ ਦੇ ਦੇਣਗੇ ਪਰ ਸਿਰਫ ਇੱਕੋ ਯਾਤਰੀ ਲਈ। ਇੱਕੋ ਟੈਸਟ ਕੇਸ ਦੇ ਬੇਸ ਤੇ ਸਾਰੇ ਯਾਤਰੀਆਂ ਦਾ ਫਿਊਚਰ ਤੈਅ ਕੀਤਾ ਜਾਣਾ ਸੀ। ਐਡਵਰਡ ਬਰਡ ਨੂੰ ਕੇਸ ਲੜਨ ਲਈ ਕਿਸੇ ਯਾਤਰੀ ਨਾਲ ਇੰਟਰਵਿਊ ਵੀ ਨਹੀਂ ਸੀ ਕਰਨ ਦਿੱਤਾ ਗਿਆ। ਅਖੀਰ ਉਹਨੂੰ ਯਾਤਰੀਆਂ ਦੀ ਲਿਸਟ 'ਚੋਂ ਇੱਕ ਨਾਮ ਚੁਣਨ ਲਈ ਕਿਹਾ ਗਿਆ। ਉਹ ਬਿਨਾਂ ਕਿਸੇ ਜਾਣਕਾਰੀ ਦੇ ਨਾਮ ਚੂਜ਼ ਕਰਦਾ
ਮੁਨਸ਼ੀ ਸਿੰਘ। ਹੁਣ ਮੁਨਸ਼ੀ ਸਿੰਘ ਖੁਦ ਕੋਲ ਸਿਰਫ $30 ਹੁੰਦੇ, ਜੋ $200 ਤੋਂ ਕਿਤੇ ਘੱਟ ਆ। ਕੋਰਟ 'ਚ ਜਾਂਦੇ, ਕੇਸ ਲੜਦੇ ਤੇ ਕੇਸ ਹਾਰ ਜਾਂਦੇ ਤੇ ਬਾਕੀ ਯਾਤਰੀਆਂ ਨੂੰ ਵੀ ਰਿਜੈਕਟ ਕਰ ਦਿੰਦੇ। ਹੁਣ ਵਾਪਸ ਜਾਣਾ ਹੀ ਪੈਣਾ ਸੀ। ਗੁਰਦੇਵ ਸਿੰਘ ਦਾ ਨੁਕਸਾਨ ਬਹੁਤ ਹੋ ਗਿਆ ਹੁੰਦਾ ਤੇ ਉਹ ਵਾਪਸ ਜਾਣ ਨੂੰ ਤਿਆਰ ਤਾਂ ਹੋ ਜਾਂਦੇ, ਪਰ ਇੱਕ ਸ਼ਰਤ ਤੇ ਕਿ ਉਹਨਾਂ ਨੂੰ ਵਾਪਸੀ ਦਾ ਖਰਚਾ ਦਿੱਤਾ ਜਾਏ। ਹੁਣ ਸ਼ਿਪ 'ਚ ਖਾਣਾ ਪਾਣੀ ਵੀ ਮੁੱਕ ਗਿਆ ਸੀ ਤੇ ਯਾਤਰੀ ਦਿਨਾਂ ਤੋਂ ਭੁੱਖੇ ਪਿਆਸੇ ਰਹਿ ਰਹੇ ਸੀ। ਇਸ ਲਈ ਉਹ ਖਾਲੀ ਹੱਥ ਨਹੀਂ ਸੀ ਜਾਣਾ ਚਾਹੁੰਦੇ। ਸਰਕਾਰ ਸ਼ਿਪ ਦੇ ਕੈਪਟਨ ਨੂੰ ਹੁਕਮ ਦਿੰਦੀ ਕਿ ਉਹ ਵਾਪਸ ਚਲੇ ਜਾਣ, ਪਰ ਯਾਤਰੀਆਂ ਨੇ ਸ਼ਿਪ ਦਾ ਕਬਜ਼ਾ ਲੈ ਲਿਆ ਸੀ। ਜਦੋਂ ਇਦਾਂ ਹੀ ਚੱਲਦਾ ਰਿਹਾ ਤਾਂ ਇੱਕ ਰਾਤ 150 ਪੁਲਿਸ ਅਫਸਰ ਸੀ ਲਾਇਨ ਨਾਮ ਦਾ ਜਹਾਜ਼ ਲੈ ਕੇ ਆਉਂਦੇ। ਇਹ ਸ਼ਿਪ ਟੋਚਨ ਪਾ ਕੇ ਕਿਸੇ ਵੀ ਸ਼ਿਪ ਨੂੰ ਖਿੱਚ ਢੋ ਸਕਦਾ ਸੀ। ਪੁਲਿਸ ਸ਼ਿਪ ਦਾ ਕੰਟਰੋਲ ਵਾਪਸ ਕੈਪਟਨ ਨੂੰ ਦਿਵਾ ਕੇ ਯਾਤਰੀਆਂ ਨੂੰ ਮੋੜਨਾ ਚਾਹੁੰਦੀ ਸੀ, ਪਰ ਯਾਤਰੀ ਇਹਨੂੰ ਹਮਲਾ ਸਮਝ ਕੇ ਪੁਲਿਸ ਦਾ ਮੁਕਾਬਲਾ ਕਰਦੇ। ਪੁਲਿਸ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਤੇ ਯਾਤਰੀ ਸ਼ਿਪ ਦਾ ਕੋਲਾ ਚੱਕ ਕੇ ਉਹਨਾਂ ਤੇ ਖਿੱਚ-ਖਿੱਚ ਕੇ ਮਾਰਨ ਲੱਗੇ। ਇਸ ਹਮਲੇ ਵਿੱਚ 20 ਪੁਲਿਸ ਅਫਸਰ ਜ਼ਖਮੀ ਹੋ ਜਾਂਦੇ। ਇਹ ਘਟਨਾ ਤੋਂ ਬਾਅਦ ਪ੍ਰਾਈਮ ਮਿਨਿਸਟਰ HMS ਰੇਨਬੋ ਨਾਮ ਦਾ ਮਿਲਟਰੀ ਜਹਾਜ਼ ਬੁਲਾਉਂਦੇ। ਕੋਮਾਗਾਟਾਮਾਰੂ ਤੇ ਭੁੱਖੇ ਪਿਆਸੇ ਯਾਤਰੀਆਂ ਨੂੰ 2 ਜੰਗੀ ਜਹਾਜ਼ਾਂ ਨਾਲ ਘੇਰਾ ਪੈ ਜਾਂਦਾ। ਹਜ਼ਾਰਾਂ ਦੀ ਗਿਣਤੀ ਵਿੱਚ ਮਿਲਟਰੀ ਆ ਜਾਂਦੀ। ਉਹ ਇਹਨਾਂ ਨੂੰ ਸਰੈਂਡਰ ਕਰਨ ਲਈ ਆਖਦੇ। ਯਾਤਰੀ ਸਲਾਹ ਕਰਕੇ ਕਹਿੰਦੇ ਕਿ ਜੇ ਉਹਨਾਂ ਨੇ ਮਰਨਾ ਹੀ ਆ ਤਾਂ ਰਸਤੇ ਵਿੱਚ ਖਾਣੇ ਪਾਣੀ ਦੀ ਕਮੀ ਕਰਕੇ ਮਰਨ ਨਾਲੋਂ ਇਹ ਇੱਥੇ ਮਰਨਾ ਪਸੰਦ ਕਰਨਗੇ। ਹੁਣ ਇੰਨੀ ਗੱਲ ਹੁੰਦੀ, ਉੱਥੋਂ ਦੀ ਇੰਡੀਅਨ ਕਮਿਊਨਿਟੀ ਸ਼ਹਿਰ ਨੂੰ ਅੱਗ ਲਾ ਦੇਣ ਦਾ ਪਲਾਨ ਬਣਾਉਂਦੀ। ਸਰਕਾਰ ਨੂੰ ਜਦੋਂ ਇਹਦਾ ਪਤਾ ਲੱਗਦਾ ਤਾਂ ਆਖਰੀ ਵਾਰ ਯਾਤਰੀਆਂ ਨੂੰ ਪੁੱਛਦੇ ਕਿ ਤੁਸੀਂ ਵਾਪਸ ਜਾਣ ਦਾ ਕੀ ਲਓਗੇ। ਗੁਰਦੇਵ ਸਿੰਘ ਖਾਣਾ ਪਾਣੀ ਤੇ ਵਾਪਸੀ ਦੇ ਸਫ਼ਰ ਦਾ ਕਿਰਾਇਆ ਮੰਗਦੇ। ਫਿਰ ਐਗਰੀਕਲਚਰ ਮਿਨਿਸਟਰ ਦੀ ਹੈਲਪ ਨਾਲ ਇਹ ਸਭ ਚੀਜ਼ਾਂ ਦੇ ਦਿੱਤੀਆਂ ਜਾਂਦੀਆਂ। ਅਖੀਰ ਫਿਰ 2 ਮਹੀਨੇ ਬਾਅਦ ਸ਼ਿਪ 23 ਜੁਲਾਈ ਨੂੰ ਵਾਪਸ ਨੂੰ ਤੁਰ ਪੈਂਦਾ। ਹੁਣ ਵਾਪਸ ਆ ਕੇ ਵੀ ਕਾਫੀ ਪਰੇਸ਼ਾਨੀਆਂ ਆਉਂਦੀਆਂ। 3 ਹਫ਼ਤਿਆਂ ਬਾਅਦ 17 ਅਗਸਤ ਨੂੰ ਸ਼ਿਪ ਜਾਪਾਨ ਪਹੁੰਚਦਾ। ਇੱਥੇ ਕੋਮਾਗਾਟਾਮਾਰੂ ਦੀ ਘਟਨਾ ਦੇ ਨਾਲ ਆਜ਼ਾਦੀ ਦੀ ਲਹਿਰ ਵੀ ਜੁੜ ਜਾਂਦੀ। ਜਦੋਂ ਸੋਹਨ ਸਿੰਘ ਭਖਨਾ ਨਾਮ ਦੇ ਇੱਕ ਕ੍ਰਾਂਤੀਕਾਰੀ ਗੁਰਦੇਵ ਸਿੰਘ ਨੂੰ ਮਿਲਦੇ ਯੋਕੋਹਾਮਾ ਸ਼ਹਿਰ ਦੇ ਵਿੱਚ, ਉੱਥੇ ਉਹਨਾਂ ਨੂੰ ਆਜ਼ਾਦੀ ਲਈ ਸੰਘਰਸ਼ ਕਰਨ ਲਈ ਮੈਸੇਜ ਦਿੱਤੇ ਗਏ ਤੇ ਸ਼ਿਪ ਤੇ ਕੁਝ ਹਥਿਆਰ ਲੁਕਾ ਦਿੱਤੇ ਗਏ। ਇੱਥੇ ਹਿਊ ਜੌਨਸਟਨ ਲਿਖਦਾ ਕਿ ਕੋਮਾਗਾਟਾਮਾਰੂ ਤੇ ਸਰਕਾਰ ਦੀ ਨਜ਼ਰ ਸੀ, ਮਤਲਬ ਸਰਕਾਰਾਂ ਨੂੰ ਭਨਕ ਸੀ ਕਿ ਸ਼ਿਪ ਦਾ ਗਦਰ ਪਾਰਟੀ ਨਾਲ ਵੀ ਸੰਬੰਧ ਹੈ। ਆਪਾਂ ਪੋਲਿਟਿਕਸ 'ਚ ਜ਼ਿਆਦਾ ਨਹੀਂ ਜਾਣਾ, ਸੋ ਇਸ ਤੋਂ ਬਾਅਦ ਕਾਫੀ ਯਾਤਰੀ ਜਾਪਾਨ ਉਤਰ ਗਏ। ਫਿਰ ਸ਼ਿਪ ਹਾਂਗਕਾਂਗ ਤੇ ਸਿੰਗਾਪੁਰ ਜਾਂਦਾ, ਪਰ ਇੱਥੇ ਕਿਸੇ ਨੂੰ ਵੀ ਉਤਰਨ ਨਹੀਂ ਦਿੱਤਾ ਜਾਂਦਾ। ਆਰਡਰ ਆਉਂਦਾ ਕਿ ਸ਼ਿਪ ਨੂੰ ਕਲਕੱਤੇ ਲੈਂਡ ਕਰਾਓ। ਹੁਣ ਆਉਂਦਾ ਕਹਾਣੀ ਦਾ ਅੰਤ, ਜਿਹਨੂੰ ਸਾਡੀਆਂ ਨਜ਼ਰਾਂ ਤੋਂ ਇੱਕ ਕਤਲੇਆਮ ਕਹਿ ਸਕਦੇ ਤੇ ਸਰਕਾਰ ਦੀਆਂ ਨਜ਼ਰਾਂ ਤੋਂ ਬਗਾਵਤ। ਕਲਕੱਤਾ ਜਾਂਦੇ ਸ਼ਿਪ ਨੂੰ ਬ੍ਰਿਟਿਸ਼ ਆਰਮੀ ਬਜਬਜ ਪੋਰਟ ਤੇ ਉਤਰਨ ਦਾ ਹੁਕਮ ਦਿੰਦੇ। ਉੱਥੇ ਪੰਜਾਬ ਪੁਲਿਸ, ਕਲਕੱਤਾ ਪੁਲਿਸ ਤੇ ਬ੍ਰਿਟਿਸ਼ ਆਰਮੀ ਦੀ ਸਪੈਸ਼ਲ ਫੋਰਸ ਮੌਜੂਦ ਸੀ। ਉੱਥੇ ਪਹਿਲਾਂ ਤਾਂ ਸਾਰਿਆਂ ਨੂੰ ਸ਼ਿਪ 'ਚ ਉਤਾਰ ਕੇ ਸ਼ਿਪ ਦੀ ਤਲਾਸ਼ੀ ਲਈ ਜਾਂਦੀ। ਫਿਰ ਸਾਰਿਆਂ ਨੂੰ ਟ੍ਰੇਨ 'ਚ ਬਿਠਾ ਕੇ ਪੰਜਾਬ ਭੇਜਣ ਦਾ ਹੁਕਮ ਹੁੰਦਾ। ਪੰਜਾਬ ਜਾਣ ਦਾ ਇਰਾਦਾ ਗੁਰਦੇਵ ਸਿੰਘ ਜੀ ਦਾ ਨਹੀਂ ਸੀ। ਉਹਨਾਂ ਨੇ ਕਲਕੱਤਾ 4-5 ਕੰਮ ਨਿਪਟਾਣੇ ਸੀ। ਇੱਥੇ ਗੁਰਦੇਵ ਸਿੰਘ ਜੀ ਕੋਲ ਸ਼ਿਪ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਵੀ ਸੀ। ਗੁਰਦੇਵ ਸਿੰਘ ਜੀ ਰਿਕੁਐਸਟ ਕਰਦੇ ਕਿ ਘੱਟੋ ਘੱਟ ਉਹਨਾਂ ਨੂੰ ਗੁਰੂ ਸਾਹਿਬ ਦਾ ਸਰੂਪ ਹੀ ਗੁਰਦੁਆਰੇ ਲੈ ਜਾਣ ਦਿਓ, ਪਰ ਪੁਲਿਸ ਸਾਫ਼ ਇਨਕਾਰ ਕਰ ਦਿੰਦੀ। ਸਾਰੇ ਲੋਕ ਕਈ ਦਿਨਾਂ ਤੋਂ ਭੁੱਖੇ ਪਿਆਸੇ ਸੀ ਤੇ ਧਰਨਾ ਲਾ ਕੇ ਉੱਥੇ ਹੀ ਬਹਿ ਗਏ ਤੇ ਉਹਨਾਂ ਨਾਲ ਕਾਫੀ ਜ਼ੁਲਮੀ ਨਾਲ ਪੇਸ਼ ਆਇਆ ਜਾਂਦਾ। ਪੁਲਿਸ ਸੁਪਰਿੰਟੈਂਡੈਂਟ JF ਈਸਟਵੁੱਡ ਗੁਰਦੇਵ ਸਿੰਘ ਜੀ ਨੂੰ ਆਵਾਜ਼ ਮਾਰਦਾ। ਹੁਣ ਇੱਥੇ ਆਂਦਾ ਉਹ ਸਮਾਂ ਜਦੋਂ ਇਹ ਘਟਨਾ ਅਸਲ ਵਿੱਚ ਇੱਕ ਸਾਕਾ ਬਣ ਜਾਂਦੀ। ਗੁਰਦੇਵ ਸਿੰਘ ਕਹਿੰਦੇ 5 ਮਿੰਟ ਰੁਕੋ। ਸੁਪਰਿੰਟੈਂਡੈਂਟ ਨੂੰ ਕਿਤੇ ਗੁੱਸਾ ਆ ਗਿਆ। ਉਹ ਭੀੜ 'ਚ ਡੰਡਾ ਚਲਾਉਂਦੇ ਗੁਰਦੇਵ ਸਿੰਘ ਵੱਲ ਤੁਰਦਾ ਆਇਆ। ਇੱਕ ਯਾਤਰੀ ਉਹਦਾ ਡੰਡਾ ਫੜ ਕੇ ਖੋਹ ਲੈਂਦਾ ਤੇ ਨਾਲ ਹੀ ਇੱਕ ਦੂਸਰਾ ਪੁਲਿਸ ਅਫਸਰ ਭੀੜ ਵੱਲ ਅੱਗੇ ਵੱਧਦਾ ਤਾਂ ਯਾਤਰੀਆਂ 'ਚੋਂ ਇੱਕ ਗ੍ਰੰਥੀ ਉਹਨੂੰ ਹੱਥ ਨਾਲ ਰੋਕਦਾ। ਇੱਥੇ ਹੀ ਉਹ ਪੁਲਿਸ ਵਾਲਾ ਗੋਲੀ ਚਲਾ ਦਿੰਦਾ ਤੇ ਉਹ ਗ੍ਰੰਥੀ ਡਿੱਗ ਪੈਂਦਾ ਤੇ ਬਾਕੀ ਪੁਲਿਸ ਨੂੰ ਵੀ ਗੋਲੀ ਚਲਾਉਣ ਦਾ ਆਰਡਰ ਹੋ ਜਾਂਦਾ। ਬਹੁਤ ਖੂਨ ਖਰਾਬਾ ਹੁੰਦਾ। ਆਫੀਸ਼ੀਅਲ ਨੰਬਰ ਤਾਂ 20 ਜਾਣੇ ਦੀ ਮੌਤ ਲਿਖਦੇ ਆ, ਪਰ ਚਸ਼ਮਦੀਦ ਗਵਾਹ ਤਾਂ ਇੱਥੇ 60-70 ਤੋਂ ਵੀ ਉੱਤੇ ਮੌਤਾਂ ਗਿਣਦੇ ਆ। 211 ਜਾਣੇ ਅਰੈਸਟ ਕਰ ਲੈਂਦੇ, 65 ਜਾਣੇ ਪੰਜਾਬ ਭੇਜ ਦਿੰਦੇ
ਤੇ ਗੁਰਦਿੱਤ ਸਿੰਘ ਸਮੇਤ 28 ਜਾਣੇ ਬਚ ਨਿਕਲਦੇ। ਹੁਣ ਕਾਫੀ ਲੋਕਾਂ ਨੂੰ ਇਹ ਕਲੀਅਰ ਨਹੀਂ ਕਿ ਇਹ ਦੁਰਘਟਨਾ ਦਾ ਕਾਰਨ ਕੀ ਸੀ। ਇੱਥੇ ਕਿਹਾ ਜਾਂਦਾ ਇਹ ਸ਼ਿਪ ਇੱਕ ਟਾਰਗੇਟ ਸੀ ਕਿ ਇਹਦੇ ਲੋਕ ਸਰਕਾਰ ਖਿਲਾਫ ਕੋਈ ਸਾਜ਼ਿਸ਼ 'ਚ ਸੀ। ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਾਪਾਨ ਉਤਰਦਿਆਂ ਹੀ ਕੋਮਾਗਾਟਾਮਾਰੂ ਦੇ ਲੋਕਾਂ ਨੂੰ ਗਦਰ ਪਾਰਟੀ ਦੇ ਲੋਕ ਮਿਲਦੇ ਜੋ ਬ੍ਰਿਟਿਸ਼ ਹਕੂਮਤ ਦੇ ਖਿਲਾਫ ਪ੍ਰਚਾਰ ਕਰਦੇ ਸੀ। ਤਾਂ ਹੋ ਸਕਦਾ ਕਿ ਇੱਥੇ ਕੋਮਾਗਾਟਾਮਾਰੂ ਦੇ ਯਾਤਰੀਆਂ ਦੇ ਖਿਲਾਫ ਕੋਈ ਇਨਫੋਰਮੇਸ਼ਨ ਇਕੱਠੀ ਕਰਨ ਦੀ ਕੋਸ਼ਿਸ਼ ਹੋ ਰਹੀ ਸੀ। ਪਰ ਜੋ ਵੀ ਉੱਥੇ ਵਾਰਦਾਤ ਹੋਈ ਇਹ ਬਹੁਤ ਵੱਡੀ ਬਦਕਿਸਮਤੀ ਸੀ। ਗੁਰਦਿੱਤ ਸਿੰਘ ਨੂੰ ਬਾਕੀ ਦੇ ਲੋਕ ਬਾਹਾਂ ਨਾਲ ਫੜ ਕੇ ਸੇਫਟੀ ਵੱਲ ਲੈ ਜਾਂਦੇ। ਇਹ ਸਾਰੇ ਕਿੱਸੇ ਦੌਰਾਨ ਗੁਰਦਿੱਤ ਸਿੰਘ ਜੀ ਦਾ 5 ਸਾਲ ਦਾ ਮੁੰਡਾ ਵੀ ਸੀ। ਉਹ ਸਾਰੇ ਸਫ਼ਰ 'ਚ ਨਾਲ ਰਿਹਾ ਹੁੰਦਾ। ਉਹਨੇ ਸਭ ਕੁਝ ਆਪਣੇ ਪਿਤਾ ਦੇ ਨਾਲ ਦੇਖਿਆ ਹੁੰਦਾ। ਬਸ ਗੋਲੀਆਂ ਚੱਲਣ ਤੋਂ ਥੋੜ੍ਹੇ ਟਾਈਮ ਪਹਿਲਾਂ ਇੱਕ ਪੁਲਿਸ ਅਫਸਰ ਉਸ ਬੱਚੇ ਨੂੰ ਬਾਹਾਂ 'ਚ ਫੜ ਕੇ ਲੈ ਜਾਂਦਾ। ਗੁਰਦਿੱਤ ਸਿੰਘ ਆਪਣੀ ਕਿਤਾਬ ਵਿੱਚ ਉਸ ਪੁਲਿਸ ਅਫਸਰ ਨੂੰ ਨੇਕ ਤੇ ਦਿਆਲੂ ਕਹਿੰਦੇ, ਜਿਹੜਾ ਉਹਨਾਂ ਦੇ ਬੇਟੇ ਨੂੰ ਖੂਨ ਖਰਾਬੇ ਤੋਂ ਪਹਿਲਾਂ ਹੀ ਦੂਰ ਲੈ ਜਾਂਦਾ। ਉਸ ਤੋਂ ਬਾਅਦ ਗੁਰਦਿੱਤ ਸਿੰਘ ਜੀ ਬੰਗਾਲੀ ਭੇਸ ਵਿੱਚ ਉੱਥੋਂ ਬਚ ਨਿਕਲਦੇ ਤੇ ਉਸ ਤੋਂ ਬਾਅਦ ਆਜ਼ਾਦੀ ਦੀ ਲਹਿਰ ਨਾਲ ਜੁੜ ਜਾਂਦੇ। ਇਹ ਸੀ ਕੋਮਾਗਾਟਾਮਾਰੂ ਦੀ ਸਾਰੀ ਕਹਾਣੀ। ਇਸ ਘਟਨਾ ਨੂੰ ਕੈਨੇਡਾ ਸਰਕਾਰ ਆਪਣੇ ਇਤਿਹਾਸ ਦਾ ਇੱਕ ਸ਼ਰਮਨਾਕ ਹਿੱਸਾ ਮੰਨਦੀ ਹੈ ਕਿ ਉਹਨਾਂ ਨੇ ਭੇਦਭਾਵ ਦੇ ਬੇਸ ਤੇ ਕੋਮਾਗਾਟਾਮਾਰੂ ਦੇ ਯਾਤਰੀ ਉਤਰਨ ਨਹੀਂ ਸੀ ਦਿੱਤੇ। ਇਸ ਲਈ ਜਸਟਿਨ ਟਰੂਡੋ ਨੇ 2016 ਵਿੱਚ ਇਸ ਘਟਨਾ ਲਈ ਪਾਰਲੀਮੈਂਟ ਵਿੱਚ ਮਾਫੀ ਮੰਗੀ। Today I rise in this House to offer an apology on behalf of the Government of Canada for our role in the Komagata-Maru incident. ਮਾਫੀ ਦਾ ਮਤਲਬ ਇਹ ਹੈ ਕਿ ਅੱਜ ਕੈਨੇਡਾ ਆਪਣੀ ਪਿਛਲੀ ਸਰਕਾਰ ਦੀ ਗਲਤੀਆਂ ਨੂੰ ਕਬੂਲ ਕਰਦਾ, ਜਿਹਦਾ ਨਤੀਜਾ ਇਹ ਹੈ ਕਿ ਅੱਜ ਇਮੀਗ੍ਰੈਂਟ ਸ਼ਾਂਤੀ ਨਾਲ ਇੱਥੇ ਵਸ ਸਕਦੇ। ਹੁਣ 1-2 ਸਵਾਲਾਂ ਦੇ ਜਵਾਬ ਜਿਹੜੇ ਰਹਿ ਗਏ। 1908 ਵਿੱਚ ਇਮੀਗ੍ਰੇਸ਼ਨ ਲਾਅ ਪੰਜਾਬੀਆਂ ਦੇ ਖਿਲਾਫ ਰੱਖੇ ਹੀ ਕਿਉਂ ਜਾਂਦੇ? ਦੇਖੋ, 1897 ਵਿੱਚ ਪੰਜਾਬੀ ਸੈਨਿਕ ਪਹਿਲੀ ਵਾਰ ਕੈਨੇਡਾ ਗਏ ਜਦੋਂ ਕੁਈਨ ਵਿਕਟੋਰੀਆ ਦੀ ਡਾਇਮੰਡ ਜੁਬਲੀ ਦਾ ਸਮਾਗਮ ਸੀ। ਤੇ ਫਿਰ ਦੂਸਰੀ ਵਾਰ ਜਦੋਂ 1902 ਵਿੱਚ ਬ੍ਰਿਟਿਸ਼ ਦਾ ਨਵਾਂ ਰਾਜਾ ਬਣਦਾ ਕਿੰਗ ਐਡਵਰਡ ਦ 7th, ਉਹਦੀ ਸੈਰੇਮਨੀ ਤੇ ਆਪਣੀਆਂ ਪੰਜਾਬੀ ਫੌਜਾਂ ਕੈਨੇਡਾ ਵਿੱਚੋਂ ਹੋ ਕੇ ਨਿਕਲਦੀਆਂ। ਉਹ ਲੋਕ ਜਦੋਂ ਵਾਪਸ ਗਏ ਤਾਂ ਇੰਡੀਆ ਦੇ ਲੋਕਾਂ ਨੂੰ ਕੈਨੇਡਾ ਦੀ ਪ੍ਰਸ਼ੰਸਾ ਕਰਕੇ ਸੁਣਾਉਂਦੇ। ਇੱਦਾਂ ਕਰਦੇ 1904 ਵਿੱਚ ਪਹਿਲੀ ਵਾਰ ਪੰਜਾਬੀ ਇਮੀਗ੍ਰੇਸ਼ਨ ਹੁੰਦੀ ਕੈਨੇਡਾ ਵਿੱਚ। ਪਰ ਕੈਨੇਡਾ ਵਿੱਚ ਚਾਈਨੀਜ਼ ਤੇ ਜੈਪਨੀਜ਼ ਇਮੀਗ੍ਰੇਸ਼ਨ ਪੰਜਾਬੀਆਂ ਤੋਂ ਵੀ 100 ਸਾਲ ਪਹਿਲਾਂ ਹੋਣ ਲੱਗ ਗਈ ਸੀ। ਉਹਨਾਂ ਦੀ ਗਿਣਤੀ ਕਾਫੀ ਵੱਧ ਗਈ ਤਾਂ ਹਰ ਚਾਈਨੀਜ਼ ਨੂੰ $50 ਟੈਕਸ ਦੇਣਾ ਪੈਂਦਾ ਸੀ ਕੈਨੇਡਾ ਆਉਣ ਵਾਸਤੇ। ਫਿਰ ਸਾਲ 1900 ਵਿੱਚ ਇਹ ਵੱਧ ਕੇ $100 ਹੋ ਗਿਆ ਤੇ 1902 ਵਿੱਚ ਇਹ 500 ਕਰ ਦਿੱਤਾ ਗਿਆ। ਹੁਣ 1904 ਵਿੱਚ ਪਹਿਲੇ ਪੰਜਾਬੀ ਇਮੀਗ੍ਰੈਂਟ ਆਏ। 1907 ਤੱਕ ਆਉਂਦੇ ਕੈਨੇਡੀਅਨ ਲੋਕਾਂ ਵਿੱਚ ਕਾਫੀ ਗੁੱਸਾ ਭਰ ਗਿਆ ਸੀ ਕਿ ਵਲੈਤੀਏ ਆ ਕੇ ਸਾਡੀਆਂ ਜੌਬਾਂ ਤੇ ਕਬਜ਼ਾ ਕਰ ਰਹੇ ਆ ਤੇ ਕੰਪਨੀਆਂ ਰੱਖਦੀਆਂ ਵੀ ਇਮੀਗ੍ਰੈਂਟਾਂ ਨੂੰ ਸੀ ਕਿਉਂਕਿ ਇਹ ਸਸਤੇ ਰੇਟ ਵਿੱਚ ਜ਼ਿਆਦਾ ਕੰਮ ਕਰ ਦਿੰਦੇ ਸੀ। ਆਮ ਲੋਕਾਂ ਨੂੰ ਜੌਬ ਲੈਣ ਤੇ ਵਧੀਆ ਤਨਖਾਹ ਲੈਣ 'ਚ ਪਰੇਸ਼ਾਨੀ ਆਉਂਦੀ ਸੀ ਤਾਂ ਉਹ ਪਰਦੇਸੀਆਂ ਦਾ ਵਿਰੋਧ ਕਰਦੇ ਸੀ। ਉਦੋਂ ਹਾਲਾਤ ਇੰਨੇ ਖਰਾਬ ਹੋ ਗਏ ਕਿ ਕੈਨੇਡਾ ਵਿੱਚ ਇੱਕ ਗਰੁੱਪ ਬਣਿਆ ਏਸ਼ੀਆਟਿਕ ਐਕਸਕਲੂਜਨ ਲੀਗ AEL। ਇਹ ਇੰਡੀਆ, ਚਾਈਨਾ ਤੇ ਜਾਪਾਨ ਤੋਂ ਆਏ ਲੋਕਾਂ ਦੇ ਖਿਲਾਫ ਬੋਲਦੇ ਸੀ। ਸਾਲ 1907 ਵਿੱਚ ਇਹੀ ਗਰੁੱਪ ਦੇ 10,000 ਲੋਕਾਂ ਨੇ ਵੈਂਕੂਵਰ ਸ਼ਹਿਰ ਵਿੱਚ ਦੰਗੇ ਕਰਤੇ। ਇਹ ਦੰਗੇ ਚੀਨੀ ਤੇ ਜਾਪਾਨੀ ਲੋਕਾਂ ਦੇ ਨਾਲ ਹੋਏ। ਚਾਈਨਾ ਟਾਊਨ, ਜੈਪ ਟਾਊਨ ਦੀਆਂ ਦੁਕਾਨਾਂ ਤੇ ਘਰਾਂ ਨੂੰ ਤਬਾਹ ਕੀਤਾ ਗਿਆ। ਤਾਂ ਇਕੱਲੇ ਪੰਜਾਬੀ ਹੀ ਨਹੀਂ ਸੀ ਬਲਕਿ ਚੀਨੀ, ਜਾਪਾਨੀ ਤੇ ਹੋਰ ਇਮੀਗ੍ਰੈਂਟ ਜਿਹੜੇ ਗੋਰੇ ਨਹੀਂ ਸੀ ਉਹਨਾਂ ਖਿਲਾਫ ਨਫ਼ਰਤ ਵਧਣ ਲੱਗ ਗਈ। ਇੱਥੇ ਆਹ ਗਾਣਾ ਸੁਣਿਓ। White Canada forever, White Canada forever, White Canada forever, our watchword be God save the King. ਇੱਦਾਂ ਦੇ ਗਾਣੇ ਉਹਨਾਂ ਟਾਈਮਾਂ ਵਿੱਚ ਖੁਸ਼ੀ ਨਾਲ ਗਾਏ ਜਾਂਦੇ ਸੀ ਤਾਂ ਮਤਲਬ ਲੋਕ ਕੈਨੇਡਾ ਨੂੰ ਗੋਰਿਆਂ ਦਾ ਦੇਸ਼ ਬਣਾਉਣ ਵਿੱਚ ਮਾਣ ਮਹਿਸੂਸ ਕਰਦੇ ਸੀ। ਇੱਥੋਂ ਪਤਾ ਲੱਗਦਾ ਕਿ ਕੈਨੇਡਾ ਵਿੱਚ ਰੇਸਿਜ਼ਮ ਕਾਫੀ ਸੀ ਉਸ ਟਾਈਮ, ਪਰ ਫਿਰ ਵੀ ਆਪਣੇ ਲੋਕ ਕੈਨੇਡਾ ਅਮਰੀਕਾ ਜਾਣ ਨੂੰ ਉਤਾਵਲੇ ਹੀ ਸੀ। ਇਸ ਲਈ 1908 ਵਿੱਚ ਇਮੀਗ੍ਰੇਸ਼ਨ ਦੇ ਇਹ ਲਾਅ ਪਾਸ ਕੀਤੇ ਜਾਂਦੇ। ਫਿਰ ਸਵਾਲ, ਬ੍ਰਿਟਿਸ਼ ਦਾ ਰਾਜ ਕੈਨੇਡਾ ਵੀ ਸੀ, ਇੰਡੀਆ ਵੀ ਸੀ, ਪਰ ਫਿਰ ਵੀ ਲੋਕ ਉੱਥੇ ਕਿਉਂ ਜਾਂਦੇ ਸੀ? ਦੇਖੋ, ਉਸ ਟਾਈਮ $1 3 ਰੁਪਏ ਦੇ ਬਰਾਬਰ ਸੀ। ਬੜਾ ਫਰਕ ਨਹੀਂ ਸੀ
ਪਰ ਕੈਨੇਡਾ 'ਚ ਇੱਕ ਫਰਕ ਸੀ। ਕੈਨੇਡਾ ਨੂੰ 1867 ਵਿੱਚ ਸੈਲਫ ਰੂਲ ਮਿਲ ਜਾਂਦਾ, ਮਤਲਬ ਉਹ ਆਪਣੀ ਰਾਜਨੀਤੀ ਆਪ ਕਰ ਸਕਦੇ ਸੀ, ਆਪਣੇ ਪੋਲੀਟੀਸ਼ੀਅਨ ਆਪਣਾ ਪ੍ਰਾਈਮ ਮਿਨਿਸਟਰ ਆਪ ਚੂਜ਼ ਕਰ ਸਕਦੇ ਸੀ। ਇਸ ਲਈ ਉੱਥੇ ਕਾਨੂੰਨ ਉਧਰ ਦੇ ਲੋਕਾਂ ਦੇ ਹੱਕ ਵਿੱਚ ਸੀ। ਇੰਡੀਆ ਨੂੰ ਸੈਲਫ ਰੂਲ ਨਹੀਂ ਸੀ ਮਿਲਿਆ ਤਾਂ ਲੋਕ ਇੰਡੀਆ ਤੋਂ ਬਾਹਰ ਜਾਣਾ ਪਸੰਦ ਕਰਦੇ ਸੀ। ਤਰਸੇਮ ਜੱਸੜ ਬਾਈ ਦੀ ਮੂਵੀ ਆ ਰਹੀ ਗੁਰੂ ਨਾਨਕ ਜਹਾਜ਼, ਤੇ ਉਹਦੇ ਵਿੱਚ ਉਹਨਾਂ ਨੇ ਮੇਵਾ ਸਿੰਘ ਦਾ ਰੋਲ ਨਿਭਾਇਆ। ਮੇਵਾ ਸਿੰਘ ਕੌਣ ਸੀ? ਮੇਵਾ ਸਿੰਘ ਨੇ ਵਿਲੀਅਮ ਹੌਪਕਿੰਸਨ ਨੂੰ ਮਾਰਿਆ ਸੀ। ਇਹ ਉਹ ਇਮੀਗ੍ਰੇਸ਼ਨ ਅਫਸਰ ਸੀ ਜਿਹਨੇ ਕੋਮਾਗਾਟਾਮਾਰੂ ਦੇ ਯਾਤਰੀਆਂ ਨੂੰ ਲੈਂਡ ਨਹੀਂ ਸੀ ਹੋਣ ਦਿੱਤਾ ਤੇ ਬਹੁਤ ਹੀ ਸਖਤੀ ਨਾਲ ਪੇਸ਼ ਆਇਆ ਸੀ। ਹੁਣ ਦੇਖਦੇ ਹਾਂ ਕਿ ਇਸ ਫਿਲਮ ਵਿੱਚ ਇਸ ਘਟਨਾ ਨੂੰ ਕਿਸ ਵੇ ਵਿੱਚ ਦਿਖਾਇਆ ਜਾਂਦਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਦੋਸਤਾਂ ਨਾਲ ਸ਼ੇਅਰ ਕਰਿਓ ਜੇ ਤੁਹਾਨੂੰ ਲੱਗਦਾ ਇਹ ਗਿਆਨ ਉਹਨਾਂ ਤੱਕ ਪਹੁੰਚਣਾ ਚਾਹੀਦਾ। ਤੇ ਇੱਦਾਂ ਦੀਆਂ ਹੋਰ ਵਿਗਿਆਨਕ, ਇਤਿਹਾਸਕ ਤੇ ਸਮਾਜਿਕ ਵੀਡੀਓਜ਼ ਦੇਖਣ ਲਈ ਸਬਸਕ੍ਰਾਈਬ ਕਰਿਓ। ਧੰਨਵਾਦ।